ਰਹਿਮਦੀਨ ਭੁੱਟਾ 7 ਕਿੱਲੋ 743 ਗ੍ਰਾਮ ਦੁੱਧ, ਇਹਦੀ ਪਤਨੀ ਨੇ 7 ਕਿੱਲੋ 851 ਗ੍ਰਾਮ ਦੁੱਧ ਕੱਢਿਆ ਜੀ। ਇਹ ਮੇਰੀ ਆਪਣੀ ਬੱਕਰੀਆਂ ਬਾੜੇ ਚੋਂ, ਕੋਈ ਭੁਲੇਖਾ ਨਾ ਰਹਿ ਜਾਵੇ ਕਿਸੇ ਦੇ ਜਿੱਤ 'ਚ ਬਈ ਅਸੀਂ ਮੂਹਰੇ ਆ, ਅਸੀਂ ਸਾਰਿਆਂ ਤੋਂ ਮਗਰ ਵੀ ਹੈਗੇ ਨੰਬਰ 'ਤੇ ਬੱਕਰੀ ਆਈ ਹੈ ਬਈ। ਆ ਜਾਓ ਜੀ, ਇਹਨਾਂ ਤੋਂ ਰੰਗ ਜਿਹੜਾ ਮਰਜ਼ੀ ਚੱਕ ਲਾ, ਕਾਲਾ ਮੁੰਡਾ ਪਰ ਭੱਜ ਗਿਆ ਬਈ। ਆ ਦਿਓ ਪੁੱਤਰ ਇੱਕ ਨੂੰ ਆਹੀ ਦੇ ਲਾਲ ਜਾਈਏ। ਆ ਲਓ ਜੀ, ਕਾਲਾ ਮੁੰਡਾ ਪਰ ਇਸੇ ਤਰ੍ਹਾਂ ਕੋਈ ਗੱਲ ਨਹੀਂ ਜੀ। ਉਹ ਜਿਵੇਂ ਕਹਿੰਦੇ ਜੀ ਜਵਾਨਾ ਬਾਲ ਕਿੱਡੇ ਕਿੱਡੇ, ਕਹਿੰਦਾ ਨਾਈ ਨੂੰ ਕਹਿੰਦਾ, ਕਹਿੰਦਾ ਕੋਈ ਨੀ ਰੁਕ ਜਾ ਮੂਹਰੇ ਆ ਜਾਣੇ ਆ, ਹੁਣ ਆ ਜਾਵੇ ਜੀ ਰਿਆਸਤ ਵਾਲੀ, ਇਹਨੂੰ ਕਾਲਾ ਸਨਮਾਨਿਤ ਕਰੂ, ਕਾਲੇ ਆ ਜਾ ਆ ਜਾ ਕਿ ਗੁਰਦਿੱਤ ਗੋਡ ਫਾਰਮ ਰਿਆਸਤ ਵਾਲੀ ਦਾ ਜੀ, ਹੁਣ ਇਹ ਵੀ ਮੇਰੇ ਨਾਲ ਹੀ ਆ, ਘਬਰਾਓ ਨਾ, ਇਹਨੂੰ ਵੀ ਝੱਲੀ ਦੇ ਨਾਲ ਕਾਲਾ ਸਨਮਾਨਿਤ ਕਰ ਰਿਹਾ। ਦਾੜੀ ਮਾਰੇ ਬਈ ਨਹੀਂ ਲੈ ਤਾਂ ਪਹਿਲਾਂ ਵੱਜਿਆ ਕਿ ਨਹੀਂ, ਕਿਉਂ ਬਈ ਸੋਨੂੰ ਗੋਡ ਫਾਰਮ ਭਾਈ ਬੱਚਿਆ ਨਾ ਬੱਚਿਆ ਨਾ ਸ਼ਿਕੰਦਰ 5 ਗਰਾਈਆਂ, ਫੇਰ ਆ ਜਾ ਵੀ ਮਿੱਤਰਾ ਇੱਕ ਝੁੱਲੀ ਹੋਰ ਲੈ ਜਾ, ਸ਼ਿਕੰਦਰ 5 ਗਰਾਈਆਂ, ਇਹਦੀ 15 ਨੰਬਰ ਬੱਕਰੀ ਲਓ ਜੀ। ਇਹ ਜੇ ਕਿਸੇ ਨੇ ਹੋਰ ਫਰਮਾਉਣੀਆਂ, ਇਹਦਾ ਨਾਂ ਲਿਖਵਾਉਣਾ, ਉਹ ਵੀ ਸਾਨੂੰ ਦੱਸ ਸਕਦੇ ਹੋ। ਸ਼ਿਕੰਦਰ 5 ਗਰਾਈਆਂ ਵੀਰੇ ਕਮੇਟੀਆਂ ਵਿੱਚ ਖੜੇ ਰਹੋ, ਮੈਂ ਵਾਰ ਵਾਰ ਨਹੀਂ ਨਾਂ ਬੋਲਣਾ, ਪਾਲ ਮੁੱਲਾ ਪਰ ਮੈਨੂੰ ਲਿਖਿਆ ਕੀ ਹੋ ਗਿਆ ਉਹ ਸ਼ਿਕੰਦਰਾ ਫੇਰ ਮੁੜਿਆ, ਆ ਜਾ ਲਿਆ ਬਈ ਸ਼ਿਕੰਦਰ ਨੂੰ ਪੀਲਾ ਰੰਗ ਲਿਆਓ। 16 ਨੰਬਰ ਬੱਕਰੀ ਇਹਦੀ ਲਓ ਜੀ। ਵੀਰੇ ਮੇਲੇ ਦਾ ਸ਼ਿੰਗਾਰ ਆ, ਇਹ ਦੱਸੂਗਾ ਵੀ ਮੁੱਲਾਪੁਰ ਮੇਲੇ ਤੋਂ ਆਈਆਂ ਝੁੱਲੀਆਂ, ਕਾਲਾ ਮੁੱਲਾਪੁਰ ਆ ਜਾਵੇ ਜੀ, ਹੁਣ ਫੇਰ ਸਾਡੀ ਬੱਕਰੀ ਆ, ਲਿਆਓ ਜੀ ਕਾਲਾ ਮੁੱਲਾਪੁਰ, ਉਹ ਨੇੜੇ ਰਹਿ ਬਈ, ਆ ਜਾ ਰਿਆਸਤ ਵਾਲੀ, ਹੁਣ ਪਹਿਲੇ ਵਾਰੇ ਆ ਜਾ, ਫੇਰ ਕਿਤੇ ਤੈਨੂੰ ਫੇਰ ਨਾ ਸੱਦਣਾ ਪੈ ਜੇ। ਕੋਈ ਗੱਲ ਨੀ ਜੀ, ਕੋਈ ਗੱਲ ਨੀ, ਹਾਂਜੀ ਹੋ ਗਿਆ ਜੀ ਇਹ, ਤੇ ਹੁਣ ਆ ਜਾਓ ਜੀ ਗੱਟੂ ਰਿਆਓ, ਚੱਕ ਕੇ ਖੁਰਾਕ ਦੇ ਸਿਰੇ ਕਾਲੂ, ਗੱਟੂ ਖੁਰਾਕ ਦੇ ਕਾਲਾ, ਗੋਡ ਫਾਰਮ ਬੰਨੀਓ, ਰੰਧਾਵਾ ਫੀਡ ਬਣਿਆ ਬੰਨੀਓ, 5 ਥੈਲੇ ਫੀਡ ਦੇ ਯਾਰ, ਗੱਜ ਕੇ ਮਾਰਿਆ ਕਰੋ ਤਾਂ ਕਿ ਉੱਥੇ ਬੈਠਿਆ ਤਾਂ ਉਹਨਾਂ ਦਾ ਹੌਸਲਾ ਉਜਾਈ ਹੋ ਜਾਵੇ, ਠੀਕ ਹੈ ਨੀ। 1 ਥੈਲਾ ਖੁਰਾਕ ਦਾ ਲੈ ਕੇ ਜਾਓ ਜੀ, ਆ ਜਾਓ ਜੀ ਆ ਜਾਓ, ਇਹਨਾਂ ਦੀ ਬੱਕਰੀ ਹੈਗੀ 14 ਨੰਬਰ ਆ ਨਾ ਜੀ, ਹਾਂਜੀ ਲਿਆਓ ਜੀ 1 ਥੈਲਾ ਫੜਾਈ, ਚਲੋ ਕਾਲੇ ਇੱਥੇ ਰੱਖ ਲਿਆ ਫੜਾ ਉੱਥੇ ਲੈ ਲਓ ਜੀ। ਦਰਸ਼ਨ ਸਿੰਘ ਮੁੱਲਾਪੁਰ, ਇਹ ਪਹਿਲੀ ਵਾਰ ਇਹਨਾਂ ਨੇ ਬੱਕਰੀਆਂ ਰੱਖੀਆਂ, ਬੱਕਰੀ ਥੋੜ੍ਹੀ ਜਿਹੀ ਕੱਲ੍ਹ ਸ਼ਾਮ ਦੀ ਚਵਾਈ 'ਚ ਢਿੱਲੀ ਰਹਿ ਗਈ, ਬਹੁਤ ਸੋਹਣਾ ਦੁੱਧ ਦੀ ਚਵਾਈ ਦੇ ਵਿੱਚ ਚੱਲ ਰਹੀ ਸੀ, ਪਹਿਲੀ ਵਾਰ ਤਕਰੀਬਨ ਥੋੜ੍ਹੇ ਸਮੇਂ ਤੋਂ ਬੱਕਰੀਆਂ ਰੱਖੀਆਂ, ਇਹਨਾਂ ਨੂੰ 1 ਥੈਲਾ ਖੁਰਾਕ ਦਾ। ਪ੍ਰਿਤਪਾਲ ਸਿੰਘ ਪਿੰਡੋਰੀ, ਇਹ ਵੀਰ ਨੇ ਵੀ ਥੋੜ੍ਹੇ ਸਮੇਂ ਤੋਂ ਬੱਕਰੀ ਰੱਖੀ ਆ, ਥੋੜ੍ਹੇ ਸਮੇਂ ਤੋਂ ਬੱਕਰੀ ਰੱਖੀ ਤੇ 3 ਕਿੱਲੋ 470 ਗ੍ਰਾਮ ਦੁੱਧ ਕੱਢਿਆ ਜੀ ਇਹਨੇ, ਇਹਨਾਂ ਨੂੰ ਵੀ 1 ਥੈਲਾ ਖੁਰਾਕ ਦਾ। ਇਹ ਜਿਹੜੀਆਂ ਬੱਕਰੀਆਂ ਨੰਬਰ 'ਚ ਨਹੀਂ ਸੀਗੀਆਂ ਉਹਨਾਂ ਨੂੰ ਮਿਲ ਰਿਹਾ ਜੀ, ਨੰਬਰ ਵਾਲੀਆਂ 15 ਤੋਂ ਦੱਸਾਂਗੇ ਤੁਹਾਨੂੰ ਵੀ ਕਿਹੜੀਆਂ ਕਿਹੜੀਆਂ ਆ ਰਹੀਆਂ ਨੇ, ਇਹ ਨੰਬਰ ਕਿਸੇ ਦਾ ਨਹੀਂ ਦੱਸਣਾ, ਜਿੰਨਾ ਜਿੰਨਾ ਦੁੱਧ ਜਾਣੀ ਘੱਟ ਆ, ਸਭ ਤੋਂ ਘੱਟ ਸੀ ਉਹ ਸਭ ਤੋਂ ਪਹਿਲਾਂ ਆਪਾਂ ਨੂੰ ਮਾਨ ਸਨਮਾਨ ਦਿੱਤਾ, ਜਾਣੀ ਕਿ ਆਪਾਂ ਥੱਲੇ ਤੋਂ ਤਾਂ ਨੂੰ ਚੱਲ ਰਹੇ ਹਾਂ। ਹੁਣ ਆ ਜਾਓ ਜੀ ਗੁਰਦੀਪ ਸਿੰਘ ਕਲਸੀਆਂ, ਬਾਈ ਜੀ ਇਹ ਦੇਸੀ ਬੱਕਰੀ ਆ,
ਦੇਸੀ ਬੱਕਰੀਆਂ ਨੇ ਦੁੱਧ ਕੱਢਿਆ ਵਾ 3 ਕਿਲੋ 580 ਗ੍ਰਾਮ, ਬਹੁਤ ਸੋਹਣੀ ਦੁੱਧ ਕੱਢਿਆ ਵਾ ਬੱਕਰੀ ਨੇ। ਲਓ ਜੀ ਇੱਕ ਦੇ ਲਓ ਖੁਰਾਕ ਦਾ। ਹੁਣ ਇਉਂ ਕਰੋ, ਹੀਰੇ ਨੇ ਥੱਕ ਜਾਣਾ, ਉਹ ਇੱਧਰ ਆਣਾ ਸੀਰੇ, ਆ ਹੀਰੇ ਨੂੰ ਇੱਕ ਥੈਲਾ ਖੁਰਾਕ ਦਾ ਸੀ, ਕਾਲੂ ਦਾ ਖਾ। ਨਹੀਂ ਵੀਰੇ ਤੂੰ ਹੀ ਲੈ ਜਾ, ਕੋਈ ਨੀ, ਕੁਛ ਨੀ ਹੁੰਦਾ। ਆ ਲਓ ਜੀ ਫੋਟੋ ਕਰਾ ਲਿਆ ਕਰੋ। ਹੀਰਾ ਜਾਖਾ 3 ਕਿਲੋ 286 ਗ੍ਰਾਮ। ਹੁਣ ਆ ਜਾਓ ਜੀ 25 ਨੰਬਰ ਬੱਕਰੀ, ਇੱਕ ਮਿੰਟ, ਇਹਨਾਂ ਨੂੰ ਖੋਣੀ ਲਿਆਓ ਜੀ ਜਾ ਕੇ, ਆ ਦੇ ਮਗਰ ਪਈ, ਉਹ ਖੋਣੀ ਲਿਆ ਜਾ ਕੇ ਉੱਥੇ ਇੱਕ। ਹਾਂਜੀ ਇੱਕ ਆ ਦੇਣੀ ਹੈ, 2 ਖੋਣੀਆਂ ਨੇ। ਸੋਨੂ ਗੋਡ ਫਾਰਮ ਇਹਨਾਂ ਨੂੰ ਅਨਵਰ ਵੰਨੀਓ ਇੱਕ ਖੋਣੀ ਹੈ ਜੀ, 25 ਨੰਬਰ ਬੱਕਰੀ ਨੂੰ 3 ਕਿਲੋ 756 ਗ੍ਰਾਮ ਦੁੱਧ, ਤਿੰਨਾਂ ਦੋਨਾਂ ਦਾ ਖੋਣੀ ਲਓ ਜੀ। ਆ ਵੀਰੇ ਜੋ ਹੀਰੇ ਦੇ ਬੰਦਾ ਖੜਾ ਕੋਲੇ, ਵੀਰੇ ਤੇਰੇ ਮੋਢਿਆਂ ਤੇ ਰੱਖ ਲਾ, ਕੋਈ ਆ ਰਿਹਾ ਭਗਤਾ, ਖੋਣੀ ਚੱਕ ਲਿਆ, ਤੈਨੂੰ ਫੇਰ ਲਿਜਾਣੀ ਪੈਣੀ ਆ ਮੋੜ ਕੇ, ਆਪਣੀ ਆ ਗਈ। ਆ ਜਾ ਆ ਜਾ, ਕੋਈ ਨੀ ਕਮਰ ਕਾਲਾ ਮੁੰਡਾ, ਬੜਾ ਫੋਟੋ ਕਰਾ ਲਾ, ਕੋਈ ਗੱਲ ਨਹੀਂ, ਇਹ ਤਾਂ ਵੀ ਇੱਕ ਹੋਣੀ ਆ, ਉਹ ਆਪਣੇ ਕੋਲ ਆਈਆਂ ਨਹੀਂ, ਆਪਾਂ ਉਹਦੀ ਜਗ੍ਹਾ ਤੇ ਦੇ ਦਿੰਦੇ ਆ, ਕੱਲ ਨੂੰ ਆ ਜੂਗੀ, ਕੋਈ ਗੱਲ ਨਹੀਂ, ਇਹ ਖੜਾ ਲਾ ਪੈਕ ਕਰ। ਹਾਂਜੀ ਇਹ ਖੋਣੀ, ਇਸ ਤੋਂ ਅਗਲਾ ਆ ਜਾਓ ਜੀ ਮਹਿਤਾਬ ਗੁੜੇ, ਮਹਿਤਾਬ ਗੁੜੇ ਗਿਆਨੀ ਜੀ ਆ ਜਾਓ, ਇੱਥੇ ਰੱਖ ਦੇ ਵੀਰੇ ਖੋਣੀ, ਖੋਣੀ ਰੱਖ ਦੇ ਯਾਰ, ਇਹ ਆਪਾਂ ਕੱਲ ਨੂੰ ਲੈ ਲਾਂਗੇ, ਕੋਈ ਗੱਲ ਨਹੀਂ, ਗਿਆਨੀ ਜੀ ਨੂੰ ਵੀ ਕੱਲ ਨੂੰ ਜਮਾਂਗੇ, ਜਿਹੜੇ ਦੂਰ ਰਹਿੰਦੇ, ਜੇ ਕਿਸੇ ਦਾ ਨੰਬਰ ਆ ਗਿਆ ਤਾਂ ਉਹ ਦੇ ਜਾਂਗੇ, ਫੋਟੋ ਕਰਾ ਲਓ ਗਿਆਨੀ ਜੀ ਨੂੰ। ਮਹਿਤਾਬ ਗੁੜੇ ਹੋ ਗਿਆ ਜੀ, ਇੱਥੇ ਇੱਥੇ ਰੱਖ ਜੇ, 2 ਖੋਣੀਆਂ 3 ਹੋ ਗਈਆਂ ਨਾ, 1 ਖੋਣੀ ਰਹਿੰਦੀ। ਹੁਣ ਆ ਜਾਓ ਜੀ ਕਾਲਾ ਸਰਾਬ 20 ਨੰਬਰ ਬੱਕਰੀ, 4 ਕਿਲੋ 98 ਗ੍ਰਾਮ ਦੁੱਧ, ਕਾਲਾ ਸਰਾਬ, ਕਿਉਂਕਿ ਦੂਰ ਤੋਂ ਨੇ, ਇਹ ਖੋਣੀ ਲੈ ਜਾਣਗੇ, ਸਾਡੀਆਂ 2 ਖੋਣੀਆਂ ਐਕਸਟਰਾ ਕੱਲ ਨੂੰ ਆ ਜਾਣਗੀਆਂ, ਠੀਕ ਹੈ ਨੀ। ਜਿਹੜੀਆਂ ਇਹ 2 ਖੋਣੀਆਂ ਜੀ ਕੰਮਾਂ ਮਾਲਕ ਵਾਲੀਆਂ ਬਣੀਆਂ, 2 ਖੋਣੀਆਂ ਅਨਵਰ ਬਣੀਆਂ, 1 ਖੋਣੀ ਹਾਕਮ ਬਣੀ, ਉਹ ਫਸਟ ਬੱਕਰੀ ਨੂੰ ਦਿੱਤੀ ਜਾਣੀਆਂ, 7 ਫੁੱਟੀ ਖੋਣੀ, ਉਹ ਵੀ ਕੱਲ ਨੂੰ ਆਊਗੀ। ਹਾਂਜੀ ਇਹ ਕਾਲਾ ਸਰਾਬ ਦੀ ਬੱਕਰੀ ਨੂੰ ਖੋਣੀ ਮਿਲ ਗਈ ਜੀ। ਤੇ 16ਵੀਂ ਬੱਕਰੀ ਨੂੰ 1 ਝੁੱਲੀ ਲੈ ਕੇ ਆਓ ਜੀ, 1 ਝੁੱਲੀ ਦਿਓ ਜੀ ਵਿੱਚ ਝੋਲਾ, ਨੰਬਰ ਵਾਲੀਆਂ ਕਿਵੇਂ ਕਹਿੰਦੇ, ਉਹੀ ਦੇ ਦਿਓ, ਕੋਈ ਨਹੀਂ ਥੱਲੇ ਚੱਕ ਦੇ ਦਿਓ, ਜਿਹੜੀ ਲਾਲ ਰੰਗ ਜਿਹੜਾ ਮਰਜ਼ੀ ਦੇ ਦਿਓ, ਆ ਫੜਿਓ ਜੀ। ਇਹ ਹੈਗਾ ਜੀ ਕਾਲਾ ਖਾਨ ਸਰੋਦ, ਕਾਲਾ ਖਾਨ ਸਰੋਦ 19 ਨੰਬਰ ਬੱਕਰੀ, 4 ਕਿਲੋ 338 ਗ੍ਰਾਮ ਦੁੱਧ, ਇਹ 1 ਝੁੱਲੀ ਆ ਜੀ ਵਿੱਚ ਝੋਲਾ, 1000 ਵਾਲੀ ਝੁੱਲੀ, ਕਿਉਂਕਿ ਜਿਵੇਂ ਜਿਵੇਂ ਨਾਮ ਆਇਆ ਜੀ ਅਸੀਂ ਉਸੇ ਤਰ੍ਹਾਂ ਹੀ ਦੇਈ ਜਾਂਦੇ ਹਾਂ। ਹੁਣ ਆ ਜਾਣੇ ਆ ਜੀ 15ਵੇਂ ਨਾਮ ਤੋਂ ਸ਼ੁਰੂ ਹੋ ਜਾਣਾ ਜੀ ਕੱਪਾਂ ਵਾਲਾ ਕੰਮ, ਸ੍ਰੀ ਇੱਧਰ ਆ ਜਾ, 15ਵਾਂ ਨਾਮ ਕੱਪ ਚੱਕੋ, ਇਹ ਵੀਰੇ ਜੋ ਵੀ ਤੁਸ਼ ਜੀ ਭੇਟਾ ਪ੍ਰਵਾਨ ਕਰਿਓ, ਕਿਉਂਕਿ ਜਿੰਨੇ ਕੁ ਜੋਗੇ ਸੀਗੇ ਅਸੀਂ ਆਪਣਾ ਜ਼ੋਰ ਲਾਇਆ। ਇਹ ਹੈਗਾ ਜੀ 15ਵਾਂ ਨੰਬਰ ਰਮਜ਼ਾਨ ਦਾਖਾ, 30 ਨੰਬਰ ਬੱਕਰੀ, 4 ਕਿਲੋ 326 ਗ੍ਰਾਮ ਦੁੱਧ, ਤਾੜੀ ਮਾਰੋ ਯਾਰ, ਕੱਪਾਂ ਚਾਹੀਆ ਬੱਕਰੀ, ਇਹ ਪੱਕੇ ਨਾਮ ਅੱਜ, 1 ਚਾਹੀ ਢਿੱਲੀ ਪੈ ਗਈ ਬੱਕਰੀ ਇਹ ਵੀ। ਇਸ ਤੋਂ ਬਾਅਦ ਆ ਜਾਓ ਜੀ
ਕਾਲਾ ਮੁੱਲਾ ਪਰ ਆ ਜਾਓ ਵੀ ਰੂਪ ਕਾਲਾ ਕਾਲਾ ਆ ਜਾ ਤੁਸੀਂ ਰੂਪ ਆ ਰਿਹਾ ਤੁਸੀਂ ਇਧਰ ਵਿੱਚ ਆ ਲਓ ਜੀ ਚੌਦਵਾਂ ਨੰਬਰ ਬਣਿਆ ਜੀ ਇਹਨੇ ਦੁੱਧ ਕੱਢਿਆ ਜੀ 4 ਕਿਲੋ 340 ਗ੍ਰਾਮ ਕੋਈ ਦਿਲ ਚ ਭੁਲੇਖਾ ਨਹੀਂ ਰੱਖਿਆ ਸਾਡੀ ਬੱਕਰੀ ਆ ਜੀ ਅਸੀਂ ਥੱਲੇ ਵੀ ਲਿਆ ਸਕਦੇ ਹਾਂ ਪਰ ਨਹੀਂ ਉਹ ਕੰਮ ਕਰਨਾ ਠੀਕ ਹੈ ਕਿ ਨਹੀਂ ਜਿੱਥੇ ਆਊ ਸਭ ਦੀਆਂ ਉੱਥੇ ਆਉਣਗੀਆਂ ਜਦੋਂ ਵੱਡੇ ਵੱਡੇ ਸਿਕੰਦਰ ਬਾਦਸ਼ਾਹ ਬੈਠਾ ਕਿਉਂ ਸਿਕੰਦਰਾ ਖੁਸ਼ ਹੈ ਨਾ ਰਿਜ਼ਲਟ ਤੇ ਠੀਕ ਹੈ ਨਾ ਕਿਤੇ ਚੜ੍ਹਾਈਆਂ ਕਿਤੇ ਉਤਰਾਈਆਂ ਹੁਣ ਆ ਜਾਓ ਜੀ 13ਵਾਂ ਨੰਬਰ ਸਾਡੇ ਗਿਆਨੀ ਜੀ ਜਿਹੜੇ ਨੇ ਜਨਪੁਰ ਰਾਤ ਇਕੱਠੇ ਬਹਿੰਦੇ ਸੀਗੇ 13ਵਾਂ ਨੰਬਰ ਆ ਜਰਨੈਲ ਸਿੰਘ ਗੁਰੇ 4 ਕਿਲੋ 583 ਨੰਬਰ ਗ੍ਰਾਮ ਯਾਰ ਆ ਜਾ ਤੂੰ ਆ ਜਾ ਬਾਪੂ ਕੁਛ ਨੀ ਕਹਿੰਦਾ ਡਰਨਾ ਕੋਈ ਨੀ ਸਾਂਭਦਾ ਤਾਂ ਉਹੀ ਆ ਨਾ ਬੱਕਰੀਆਂ ਹੁਣ ਕਾਹਤੇ ਸੰਗਦਾ ਵਾ ਇਹਨਾਂ ਨੇ 13ਵਾਂ ਨਾਮ ਪ੍ਰਾਪਤ ਕੀਤਾ ਜੀ ਇਹ ਤੂੰ ਕਹਾਂ ਫੇਰ ਖੜ ਜਾਓ ਜੀ 12ਵਾਂ ਵੀ ਇਹਨਾਂ ਦਾ ਹੀ ਆ ਜੀ ਮਨਜਿੰਦਰ ਕੌਰ ਗੁੜੇ 12ਵਾਂ ਕੱਪ ਧਿਆਨ ਨਾਲ ਚੱਕੀ ਚੱਲਿਓ ਬਾਪੂ ਕਿੱਥੇ ਆ ਚੱਲ ਕੋਈ ਨੀ ਖੜ ਜਾ 12ਵਾਂ ਨਾਮ ਵੀ ਇਹਨਾਂ ਦਾ ਹੀ ਹੈ ਜੀ ਹੁਣ ਆ ਜਾਓ ਜੀ ਇੱਕ ਗਰੀਬ ਪਰਿਵਾਰ ਦੀ ਬੱਕਰੀ ਜਿਹੜੀ ਕਿ 11ਵੇਂ ਨੰਬਰ ਤੇ ਆਈ ਆ ਉਹ ਬੱਕਰੀ ਥੋੜਾ ਜਿਹਾ ਮੁਕਤੀ ਜੀ ਜਵਾਈ ਦੇ ਵਿੱਚ ਢਿੱਲੀ ਹੋ ਗਈ ਕਾਲਾ ਮਾਲਕਾ 28 ਨੰਬਰ ਬੱਕਰੀ 5 ਕਿਲੋ 116 ਗ੍ਰਾਮ ਆ ਜਾ ਗਲਿਆ ਕਿਆਰਵਾਂ ਨਾਮ ਆ ਜੀ ਇੱਕ ਕੱਪ ਤੇ ਤੁਛ ਜੀ ਭੇਟਾ ਤੇ ਹੁਣ ਝੁੱਲੀਆਂ ਕੱਢੋ ਨਾਲ ਵੀਰੇ ਜਿਹੜੀਆਂ ਝੁੱਲੀਆਂ ਨੇ ਉਹ ਐਕਸਰਾ ਨੇ ਭਾਵੇਂ ਚੰਗੀਆਂ ਭਾਵੇਂ ਮਾੜੀਆਂ ਨੇ ਉਹ ਤੁਹਾਨੂੰ ਐਕਸਰਾ ਦੇ ਰਹੇ ਆ ਨਾਮਾਂ ਤੋਂ ਬਿਨਾਂ ਵਿੱਚ ਹੀ ਆ ਜਾਣੀਆਂ ਤੁਹਾਡੇ ਲੈ ਤੁਸੀਂ ਲੈ ਕੇ ਜਾਣੀਆਂ ਇੱਕ ਝੁੱਲੀ ਨਾਲ ਮਾਇਆ ਤੇ ਇੱਕ ਕੱਪ ਇਹ ਆ ਜਾਓ ਜੀ ਹੁਣ ਤਾਰੀ ਲਸਾੜਾ 10ਵੇਂ ਨੰਬਰ ਤੇ ਆ ਜੀ 5 ਕਿਲੋ 145 ਗ੍ਰਾਮ ਆ ਜਾ ਵੀ ਤਾਰੀ ਥੋੜਾ ਥੋੜਾ ਹੀ ਹੈ ਨੌਵਾਂ ਨਾਮ ਆ ਜੀ ਜਗਜੀਤ ਸਿੰਘ ਜੱਸੂ ਉਹਨਾਂ ਦੀ ਡੱਬੀ ਛੋਟੀ ਬੱਕਰੀ 5 ਕਿਲੋ 540 ਗ੍ਰਾਮ ਨੌਵਾਂ ਨੰਬਰ ਲਓ ਜੀ ਇੱਕ ਝੁੱਲੀ ਤੇ ਤੁਛ ਜੀ ਮਾਇਆ ਤੇ ਨਾ ਕੱਪ 8ਵਾਂ ਨੰਬਰ ਆ ਜੀ ਗੁਰਦਿੱਤ ਗੋਟ ਫਾਰਮ 5 ਕਿਲੋ 553 ਗ੍ਰਾਮ ਆ ਜਾਓ ਜੀ ਆ ਜਾਓ ਪਿਆਰਿਓ ਕੱਪ ਵੀ ਨਾਲ ਫੜ ਲਓ ਕੱਪ ਹਾਂ ਰਿਆਸਤ ਜੀ ਨੇੜੇ ਆ ਜਾਓ 7ਵਾਂ ਨਾਮ ਪ੍ਰਾਪਤ ਕੀਤਾ ਜੀ ਸੋਨੂ ਗੋਟ ਫਾਰਮ ਸੰਗਰੂਰ 5 ਕਿਲੋ 656 ਗ੍ਰਾਮ 5 ਕਿਲੋ 656 ਗ੍ਰਾਮ 7ਵਾਂ ਇਨਾਮ ਪਹਿਲੇ ਪੰਜਾਂ ਵਾਲੇ ਬੱਕਰੀਆਂ ਤਿਆਰ ਕਰ ਲਓ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੀਆਂ ਨੇ ਸਾਹਮਣੇ 6ਵਾਂ ਇਨਾਮ ਦੇ ਕੇ ਬੱਕਰੀ ਨਾਲ ਆਊਗੀ 5ਵੇਂ ਦੀ 6ਵਾਂ ਇਨਾਮ ਆ ਜੀ ਤਾਰੀ ਲਸਾੜਾ 21 ਨੰਬਰ ਬੱਕਰੀ 5 ਕਿਲੋ 716 ਗ੍ਰਾਮ ਦੁੱਧ ਤਾਰੀ ਨਸਾੜਾ ਆ ਜਾਓ ਜੀ ਆ ਜਾਓ 6ਵਾਂ ਇਨਾਮ ਤਾੜੀ ਮਾਰਦਾ ਕਰੋ ਕੱਪ ਦੀ ਫੋਟੋ ਵੀ ਦਿਖਾਓ ਥੱਲੇ ਕਹਿ ਨੂੰ ਐਂ ਕਰਿਆ ਕਰੋ ਹਾਂ
ਵੀਰੇ ਰੁਕ ਜਾ, ਬਾਅਦ ਚ ਕਰਾ ਲਈ ਨਾਮ ਦੇ ਲੈਣੇ, ਫਿਰ ਤੇ ਮੈਂ ਗਾਣਾ ਵੀ ਲਾ ਦੂੰ ਚਾਹੇ ਨੱਚ ਵੀ ਲਈ। ਚੱਲ ਚੱਲ। ਹਾਂਜੀ, ਪੰਜ ਨੰਬਰ ਬੱਕਰੀ ਨਾਲ ਲੈ ਕੇ ਆਇਓ, ਪੰਜ ਨੰਬਰ ਬੱਕਰੀ ਨਾਲ ਲੈ ਕੇ ਆਇਓ, ਪੰਜੇ ਨੇੜੇ ਕਰ ਲਓ। ਪੰਜਵਾਂ ਨੰਬਰ ਆ ਜੀ 24 ਨੰਬਰ ਬੱਕਰੀ, ਦੇਖੀਏ ਮਾਲਕ ਨੂੰ ਪਤਾ ਵੀ ਮੇਰੀ ਬੱਕਰੀ ਆ 24 ਨੰਬਰ ਬੱਕਰੀ ਨਾ ਪਤਾ ਨੀ ਯਾਰ, 24 ਨੰਬਰ ਬੱਕਰੀ ਹੱਥ ਖੜਾ ਕਰੋ ਕਿਹਦੀ ਆ, ਫਿਰ ਲੜ ਖੜਾ ਰੁਕਣਾ ਮਾਰ ਲੜ ਜਰਾ। ਸੋਨੂੰ ਗੋਟ ਫਾਰਮ 5 ਕਿਲੋ 739 ਗ੍ਰਾਮ ਦੁੱਧ 3 ਚਵਾਈਆਂ ਦਾ ਲਓ ਜੀ। ਨੇੜੇ ਆ ਜਾਓ, ਹਾਂਜੀ ਆ ਜਾਓ ਆ ਜਾਓ, ਦੁੱਧ ਵੀ ਬੋਲਾਂਗੇ, ਟਕਾ ਕੇ ਬੋਲਾਂਗੇ, ਕੱਪ ਦਿਓ, ਬੱਕਰੀ ਉੱਪਰ ਰੱਖੋ ਸਿਰ ਤੇ, ਝੁੱਲੀ ਮਾਇਆ ਜੋ ਵੀ ਦਿਲ ਫੁਲਾ, ਆ ਮਾਇਆ ਵੀ ਫੜੋ, ਝੁੱਲੀ ਵੀ ਫੜੋ, ਤੁਸੀਂ ਪਿੱਛੇ ਨੂੰ ਹੋ ਜਾ ਕਰੋ, ਬੰਦਿਆਂ ਦੇ ਵਿੱਚ ਨੂੰ ਅੱਗੇ ਨੂੰ ਹੋ ਜਾਓ, ਮੱਖਣ ਅੱਗੇ ਨੂੰ ਹੋ ਜਾਓ, ਕੋਈ ਨੀ ਬੱਕਰੀਆਂ ਲੈ ਕੇ ਆਉਂਦੀਆਂ। ਹਾਂਜੀ, ਇਹਦਾ ਦੁੱਧ ਹੈਗਾ ਜੀ, ਨੋਟ ਕਰ ਲਓ, 5 ਕਿਲੋ 739 ਗ੍ਰਾਮ, 5 ਕਿਲੋ 739 ਗ੍ਰਾਮ ਪੰਜਵਾਂ ਨੰਬਰ ਕੀਤਾ ਬੱਕਰੀ ਨੇ। ਚੌਥੇ ਨੰਬਰ ਵਾਲੀ ਆ ਜਾਓ ਜੀ, ਜਗਜੀਤ ਸਿੰਘ ਜੱਸੂ 8 ਨੰਬਰ ਬੱਕਰੀ, 5 ਕਿਲੋ 953 ਕਰੋ, ਚੌਥਾ ਆ ਗਈ ਟਰੋਫੀ ਆਈ ਜਾਂਦੀ, ਚੌਥਾ ਨੰਬਰ ਨੇੜੇ ਵਿੱਚ ਨੂੰ ਕਰ ਲਿਆ ਕਰੋ, ਬੰਦਿਆਂ ਦੇ ਖੜਾ ਲਓ, ਇੱਥੇ ਖੜਾ ਲਓ ਬੱਕਰੀ, ਕੱਪ ਨੂੰ ਮੂਹਰੇ ਕਰੋ, ਆ ਝੁੱਲੀ ਵੀ, ਝੁੱਲੀ ਉੱਤੇ ਦਿਓ ਜੀ, ਇਹਦੇ ਖੋਲ ਕੇ ਉੱਪਰ ਦਿਓ, ਇਹਨਾਂ ਦੇ ਉੱਤੇ ਲਿਖਾਈਆਂ ਕਰਾਈਆਂ ਬੱਚਿਆਂ ਨੇ, ਕਿਉਂਕਿ ਸਾਡੇ ਬੱਚਿਆਂ ਦੀ ਵੀ ਮਸ਼ਹੂਰੀ ਹੋਵੇ ਵੀ ਅਸੀਂ ਹੱਥੀਂ ਤਿਆਰ ਕਰਕੇ ਦਿੱਤੀਆਂ ਝੁੱਲੀਆਂ, ਬੋਲ ਨਹੀਂ ਲੈ ਕੇ ਆਉਂਦੀਆਂ, ਭਾਵੇਂ ਚੰਗੀਆਂ ਭਾਵੇਂ ਮਾੜੀਆਂ, ਅਸੀਂ ਇਹ ਝੁੱਲੀਆਂ ਆਪ ਤਿਆਰ ਕੀਤੀਆਂ ਨੇ, ਆਹ ਗੱਲ 'ਚ ਪਾ ਦਿਓ ਜੀ, ਝੁੱਲੀਆਂ ਆਪ ਤਿਆਰ ਕਰਕੇ ਦਿੱਤੀਆਂ ਨੇ, ਵਧੀਆ ਕੱਪੜੇ ਦੇ ਵਿੱਚ ਨੇ, ਕੋਈ ਆਏ ਨਹੀਂ ਵੀ ਪੜਕਦੇ ਨੇ ਪੰਨਾ ਬੱਚਿਆਂ 'ਤੇ ਪਾੜ ਜੂਗੀ, ਆਏ ਸੰਦੀਪ ਜਿਵੇਂ ਗਾਈਆਂ ਦੇ ਵਿੱਚ ਨੇ ਉਹ 3 ਬੱਕਰੀਆਂ ਐਂਡ 'ਤੇ ਉਹ ਗਾਈਆਂ ਖੜਾ ਲੈਂਦੇ ਨੇ ਨਾ, ਝੁੱਲੀਆਂ ਜਾਂ ਪਾਉਂਦੇ ਹੁੰਦੇ ਨੇ ਬਾਬਣ ਮੈਂ ਉਵੇਂ ਪਾਇਓ। ਦੇਖੋ ਜੀ ਖੜਾ ਕੇ ਬੱਕਰੀ ਕੀ ਡਰੈਸ ਅਪ ਕਰ ਦਿਆ ਗਿਆ ਪੂਰੇ ਪ੍ਰੋਪਰ ਤਰੀਕੇ, ਨੰਬਰ 4 ਕਿਆ ਬਾਤ ਹੈ। 4 ਨੰਬਰ ਬੱਕਰੀ ਆ ਜੀ, ਚੌਥੇ ਨੰਬਰ 'ਤੇ ਆਈ ਆ ਇਹ 8 ਨੰਬਰ ਬੱਕਰੀ, ਇਹਨੇ ਦੁੱਧ ਕੱਢਿਆ ਜੀ 5 ਕਿਲੋ 953 ਗ੍ਰਾਮ, ਤਾੜੀ ਮਾਰ ਰਹੇ ਯਾਰ, ਮੇਰਾ ਜ਼ੋਰ ਲੱਗੀ ਜਾਂਦਾ ਬੋਲਦੇ ਦਾ, ਤੇ ਇੱਥੇ ਬਾਹਰੇ ਨਾ ਆਇਓ ਮੇਰਾ ਵੀਰ, ਪਿੱਛੇ ਨੂੰ ਜਾਓ। ਹਾਂਜੀ, 3 ਨੰਬਰ ਬੱਕਰੀ, ਕਾਲੂ ਦਾਖਾ ਹੀਰਾ ਦਾਖਾ, 6 ਨੰਬਰ ਬੱਕਰੀ, 6 ਕਿਲੋ 36 ਗ੍ਰਾਮ ਦੁੱਧ, ਤਾੜੀ ਨਹੀਂ ਮਾਰੀ ਯਾਰ, ਕੀ ਗੱਲ, ਸਾਡੇ ਏਰੀਏ ਦੀ ਬੱਕਰੀ ਚਾਰ ਵਜੇ ਦੇ ਰਹੇ ਤੁਹਾਨੂੰ, ਸਤਿਕਾਰ ਵਜੋ ਭਾਈ ਰਵਿੰਦਰ ਸਿੰਘ ਦੇ ਨਾਮ ਨੂੰ ਹੋਰ ਅਸੀਂ ਤਾਹਾਂ ਚੱਕਾਂਗੇ ਕਿ ਭਾਈ ਯਾਦ ਕਰੂਗਾ ਬਈ, ਝੁੱਲੀਆਂ ਵੀ ਦਿੱਤੀਆਂ, ਕੱਪ ਵੀ ਦਿੱਤੇ, ਮਾਇਆ ਵੀ ਦਿੱਤੀ। 3 ਨੰਬਰ 'ਤੇ ਬੱਕਰੀ ਆਈ ਆ ਜੀ, ਕਾਲੂ ਦਾਖਾ ਹੀਰਾ ਦਾਖਾ, ਦੋਨੇ ਪਿਓ ਪੁੱਤ, 6 ਨੰਬਰ ਬੱਕਰੀ, 6 ਕਿਲੋ 36 ਗ੍ਰਾਮ ਦੁੱਧ, ਤਾੜੀਆਂ ਬਾਈ, 6 ਕਿਲੋ 36 ਗ੍ਰਾਮ, ਤੀਜਾ ਸਥਾਨ, ਤੀਜਾ ਸਥਾਨ, ਹੀਰਾ ਦਾਖਾ, ਕਾਲੂ ਦਾਖਾ, 6 ਕਿਲੋ 36 ਗ੍ਰਾਮ ਦੁੱਧ, ਲਓ ਜੀ ਵੀਰੇ ਗਾਣਾ ਜਿਹਾ ਤਿਆਰ ਕਰ ਲਾ, ਨਹੀਂ ਲਾਉਂਦੇ ਤਾਂ ਨਹੀਂ, ਤਿਆਰ ਕਰ ਲਾ। ਵੈਸੇ ਇੱਕ ਗੱਲ ਆ, ਤੁਸੀਂ ਸਾਰੇ ਨੇ ਸਾਂਝੇ ਹੀ ਨੱਚਣਾ, ਉਹਦੇ ਕੱਪ ਕੋਲੇ ਰੱਖਿਓ, ਕੱਲਾ ਕੱਲਾ ਨਾ ਨੱਚੋ ਜੀ, ਕੈਮਰਾ ਸਾਈਡ 'ਤੇ ਕਰ ਲੈਣਾ, ਤੁਹਾਨੂੰ 10 ਮਿੰਟ ਦੇਣੇ ਨੱਚਣ ਲਈ, ਕਿਉਂਕਿ ਸਾਊਂਡ ਉਹਨੇ ਲਾ ਕੇ ਕਿਤੇ ਹੋ ਜਾਣਾ। ਆ ਜਾਓ ਜੀ, ਦੂਜਾ ਸਥਾਨ,
7-7 ਕਿਲੋ ਦੇ ਪਲੱਸ ਨੂੰ ਭਿੜਕੀਆਂ ਬੱਕਰੀਆਂ ਹੈ। ਇੱਕ ਤੁਹਾਨੂੰ ਹੋਰ ਖੁਸ਼ੀ ਵਾਲੀ ਗੱਲ ਦੱਸ ਦਈਏ ਕਿ ਜਿਹੜਾ ਪਿਛਲੀ ਵਾਰ ਮੇਲਾ ਹੋਇਆ ਸੀ ਪਿੱਛੇ ਜੇ ਸ਼ਾਇਦ ਸੜਕ ਪਿੰਡ ਚ, ਉੱਥੇ 7 ਕਿਲੋ ਦੁੱਧ ਕੱਢਿਆ ਸੀ ਬੱਕਰੀ ਨੇ, ਪਰ ਅੱਜ 7.5 ਕਿਲੋ ਦੁੱਧ ਕੱਢ ਦਿੱਤਾ ਬੱਕਰੀ ਨੇ। ਰਿਕਾਰਡ ਤੋੜ ਦਿੱਤਾ ਮੁੱਲਾਪੁਰ ਦੇ ਮੇਲੇ ਨੇ। ਜੇ ਇਨਾਮਾਂ ਵਾਲੀ ਉਹ ਕੱਚ ਨਹੀਂ ਛੱਡਿਆ ਤਾਂ ਬੱਕਰੀਆਂ ਦੇ ਮਾਲਕਾਂ ਨੇ ਤੇ ਬੱਕਰੀਆਂ ਵੀ ਕੱਚ ਨਹੀਂ ਛੱਡਿਆ, ਉਹਨਾਂ ਨੇ ਵੀ ਲੀਟਰ ਲੀਟਰ ਚੱਕ ਦਿੱਤਾ ਦੂਜੇ ਮੇਲੇ ਨਾਲੋਂ। ਰਹਿਮਦੀਨ ਪੁੱਟਾ 29 ਨੰਬਰ ਬੱਕਰੀ 7 ਕਿਲੋ 743 ਗ੍ਰਾਮ ਦੁੱਧ ਚੁੱਲੀ ਦਿਓ ਜੀ। ਖੁੱਲ ਖੁੱਲ ਕੋਈ ਨੀ ਪਿਆਰ ਨਾ ਖੋਲ ਕੇ ਰੱਖੋ ਚੁੱਲੀ। ਪਰ ਪਾ ਕੇ ਦੇਖਣਾ ਬੈਠੂ ਇੱਕ ਵਾਰੀ, ਜੇ ਕਈ ਵਾਰੀ ਆ ਜਾਂਦਾ ਹੁੰਦਾ ਖੜ ਜਾਓ ਪਾ ਕੇ ਗਲ ਦੇ ਥੱਲੇ ਲੈ ਲੈ, ਥੱਲੇ ਰਗਾਂ ਚ ਲੈ ਲੈ, ਨਹੀਂ ਨਹੀਂ ਆਊਗੀ ਜੀ ਥੱਲੇ ਦੂਸਰਾ ਸਥਾਨ ਪ੍ਰਾਪਤ ਕੀਤਾ ਜੀ ਰਹਿਮਦੀਨ ਪੁੱਟਾ 7 ਕਿਲੋ 743 ਗ੍ਰਾਮ ਦੁੱਧ ਰਹਿਮਦੀਨ ਪੁੱਟਾ। ਭਾਈ ਜੀ ਮੱਝ ਜਿੰਨਾ ਦੁੱਧ ਆ ਬੱਕਰੀ ਥੱਲੇ ਹਾਕਮ ਸਿੰਘ ਪਵਾਰ ਬਣੀਓ ਇੱਕ ਖੋਨੀ 7 ਫੁੱਟੀ ਉਹ ਪਹਿਲੇ ਨੰਬਰ ਵਾਲਾ ਕੱਲ ਨੂੰ ਲੈ ਕੇ ਜਾਇਓ ਜਾਂ ਮੰਗਵਾ ਲਿਓ ਕਿਤੇ। ਹਾਂਜੀ ਭਾਈ ਚੁੱਪ ਚਪੀਤੇ ਜੇ ਆਇਓ ਥੋੜਾ ਜਿਹਾ ਯਾਰ, ਬੱਕਰੀ ਵਾਲੇ ਵਾਂਗੂ ਰੰਗ ਰੂਪ ਦਿਖਾਓ। 18 ਨੰਬਰ ਬੱਕਰੀ 7 ਕਿਲੋ 851 ਗ੍ਰਾਮ ਦੁੱਧ 100 ਗੰਮ 150 ਗ੍ਰਾਮ ਘੱਟ 8 ਕਿਲੋ ਦੁੱਧ ਕੱਢਿਆ ਬੱਕਰੀ ਨੇ। ਕੋਈ ਨੀ ਭਾਈ ਪਿਆਰ ਨਾਲ ਫੜਾਉਂਦੇ ਤੁਹਾਨੂੰ, ਇੱਥੇ ਖੜੋ ਖੜ ਜਾਓ ਉਹ ਪਿੱਛੇ ਝੋਲਾ ਵੀ ਜੇ ਜੀ ਨਾਲ ਇਹਨਾਂ ਨੂੰ ਪਹਿਲੇ ਨੰਬਰ ਵਾਲੇ ਨੂੰ ਪਿੱਛੇ ਨੂੰ ਹਟ ਜਾਓ, ਕੈਮਰੇ ਵੀ ਚੱਲਣੇ ਉਧਰ ਪਿੱਛੇ ਨੂੰ ਹਟ ਜਾਓ ਯਾਰ ਥੋੜੇ ਜਿਹਾ। ਚਾਚਾ ਪਿੱਛੇ ਨੂੰ ਭਾਈ ਪਿੱਛੇ ਨੂੰ ਹਟ ਜਾਓ, ਅਸੀਂ ਤਾਂ ਮਗਰ ਰਹਿ ਗਏ, ਸਾਡੀ ਵੀ ਫੋਟੋ ਫਾਟੋ ਆ ਜਾਂਦੇ ਯਾਰ, ਪਹਿਲੇ ਨੰਬਰ ਵਾਲੀ ਬੱਕਰੀ ਆ ਤੂੰ ਕੱਪ ਉਧਰ ਲੈ ਖੜ ਆ ਛੋਟੀ ਨਾਲ, ਅਸੀਂ ਤੁਹਾਡੀ ਪੁਜੀਸ਼ਨ ਵੀ ਬੋਲਣੀ ਆ। ਆਓ ਰਿਆਸਤ ਜੀ ਸਰਪੰਚ ਅੱਗੇ ਆ ਜਾ ਯਾਰ, ਇੱਧਰ ਆ ਜਾ ਸਰਪੰਚ ਇੱਥੇ ਆ ਜਾ ਬੋਲੇ ਜੀ। ਹਾਂਜੀ ਦਾਰਾ ਸਰੋਤ ਵੀਰੇ ਇੱਧਰ ਧਿਆਨ ਦਿਓ, ਪਹਿਲੇ ਤਾਂ ਦਾਰਾ ਸਰੋਤ ਹੱਥ ਖੜਾ ਕਰੀ, ਦਾਰਾ ਸਰੋਤ ਕਿੱਥੇ ਆ ਦਾਰਾ ਸਰੋਤ, ਯਾਰ ਦੁਨੀਆਂ ਨੂੰ ਪਤਾ ਲੱਗੇ ਵਿਦੇਸ਼ਾਂ ਵਿੱਚ। ਇੱਧਰ ਵੀਰੇ ਕੈਮਰੇ ਵੱਲ ਮੂੰਹ ਕਰ, ਮੂਹਰੇ ਆ ਜਾ, ਦੀਵਾ ਨਹੀਂ ਇੱਕ ਮਿੰਟ ਵੀਰੇ ਥੋੜੇ ਜਿਹੇ ਖੁੱਲੇ ਹੋ ਜਾਓ, ਇੱਧਰ ਰਿਮੂਵ ਕਰ ਉਧਰ, ਓ ਪਾਪਾ ਇੱਧਰ ਨੂੰ ਆ ਜਾ, ਬੱਕਰੀ ਕੋਈ ਨਹੀਂ ਫੜੀ ਜਾਊਗੀ, ਤੂੰ ਥਾਪੀ ਮਾਰ ਦਾਰਾ ਸਰੋਤ। ਇਹਦੀ ਬੱਕਰੀ ਨੇ 7 ਕਿਲੋ 851 ਗ੍ਰਾਮ ਦੁੱਧ ਕੱਢਿਆ ਜੀ। ਪਹਿਲਾ ਸਾਲ ਇੱਕ ਖੋਲੀ ਇੱਕ ਕੱਪ 21,000 ਰੁਪਇਆ ਫਿਰ ਲਾ ਦੇ ਗਾਣਾ ਕੋਈ ਨੀ ਰੱਖਣ ਟੱਪਣ ਵਾਲਾ। ਲੱਕੀ ਤੇਰੇ ਜਿੱਡਾ ਕੱਪ ਆ ਓਏ, ਲੱਕੀ ਤੇਰੇ ਜਿੱਡਾ ਕੱਪ
ਆਵਾਜ਼ ਕਰ ਦਿਓ ਉਹ ਵੀਰੇ ਜਿਹੜੇ ਨੱਚੇ ਟੱਪਣ ਵਾਲੇ 10 ਮਿੰਟ ਰਨ ਮਾਰਦੇ ਬੱਕਰੀ ਵਾਲੇ ਆ ਜਾਓ ਮੇਰੇ ਵੀਰ ਨੇੜੇ ਲੱਕੀ ਲਾਚਣਾ ਹੁਣ ਪਲਾਉਣ ਜੋਗਰੀ ਝੂਠੀ ਗੱਲ ਵੇ ਉਹ ਹੀਰਾ ਦਾਸਾ ਕਿੱਥੇ ਆ ਟੱਪ ਲੈ ਕੇ ਆਓ ਤੀਜਾ ਨੰਬਰ ਬੱਕਰੀਆ ਟੱਪ ਬੱਕਰੀ ਤੋਈ ਹੀਰਾ ਦਾਸਾ ਕਾਲੂ ਦਾਸਾ ਤਾਜਾ ਕਿੰਨੂ ਫਾੜ ਕੇ ਸਜਰ ਬੱਕਰੀ ਤੋਈ ਧੋਈ ਡੰਗੀ ਕਰਦਾ ਲਵੇਰਾ ਸਜਰ ਬੱਕਰੀ ਚੋਈ ਦੋਈ ਡੰਗੀ ਕਰਦਾ ਲਵੇਰਾ ਰਾਜਾ ਕੰਨੂ ਫਾੜ ਕੇ ਸਜਰ ਬੱਕਰੀ ਚੋਈ ਦੋਈ ਡੰਗੀ ਕਰਦਾ ਲਵੇਰਾ